रजवाहियां दे विच सूयां दे विच पानी रात नूं 11-11, 12-12 बजे पाउंदे ने। पानी किन्ना कु खतरनाक आ जी? बहुत ही खतरनाक है, जद पानी च पड़दे ने जद छाले हो जांदे पैरां ते। किसान इकट्ठे होए ने, कह रहे ने कि थाने दे विच गल हुई, चौंकी दे विच गल हुई, उत्थे कहा गया कि फैक्ट्री अज तो बंद होवेगी क्योंकि फैक्ट्री का जिहड़ा पानी है बड़ा ही खतरनाक आ। ये रात फड़े ने तो फड़ के चौंकी च गई है ये रिपोर्ट, उत्थे इन्होंने मन्ने ने भी असी फैक्ट्री बंद कर दी। ये यार बाहर दे बंदे ने, माड़े मोटे ने यार, सारी मशीनरी आ, मशीनरी राही काम हो रहा सारा ये। साढ़े कोई बच्चे नू किसी नू रुजगार नहीं दिता जाता, साढ़े तो पानी बर्बाद कराया जाता भाई। तीन चार बदल वास्ते चला के फिर नहीं चलाओगे? फिर तो फिर भी देगी, अभी तो सदा वास्ते बंद करा, चाहे इतने मरना पवे चाहे कुछ भी करना पवे। ये सूइयां चो कस्सियां चो जितों नाल निकलती है वो मूहरे लक लक तक झग आ जाए। असी वीडियो भी बनाई ने, सब कुछ कर, जिन्ना भी पानी है वो सारा ट्रीटमेंट ही हो, बाहर पानी निकली ना कोई, ना ही किसी किसान का नुकसान हो, ना ही असी किसी किसान का भरा का नुकसान करना चाहते। पंजाबी लोक चैनल ते तुहाडा स्वागत है। मैं अमनदीप सिंह माझा, नाभा ब्लाक दे पिंड बिन्ना हेड़ी एक फैक्ट्री लगी हुई है जिथे का एक वड्डा मामला सामने आ रहा। पिंड दे लोक इकट्ठे हुए ने, किसान इकट्ठे हुए ने कि बहुत ही नुकसानदायक क्योंकि जिहड़ा इहदा पानी निकलता, पानी कितने ना कितने जिहड़ा ट्रीटमेंट प्लांट आ भी लग्या, पता नहीं नहीं लग्या इत्थों तक कह रहे हैं, पर इहदा पानी बड़ा खतरनाक आ। जिहड़ा सूयां दे विच पाया जा रहा, जिहड़े रजवाहे चल रहे हैं इत्थों नेड़े उन्हां दे विच पाया जा रहा, उस तों बाद लगातार जदों पानी खेतां च जांदा तां खेतां च उहदी झग उठदी आ, झग उठण तों बाद वड्डा नुकसान हुंदा। तस्वीरां तुहानूं फैक्ट्री दीआं दिखावांगे कि सामने फैक्ट्री आ, फैक्ट्री दीआं तस्वीरां ने ते उस दे सामने किसान खड़े ने, इकट्ठे होए ने अते लगातार कह रहे हैं कि फैक्ट्री बड़ी खतरनाक आ। असीं इहनां दे टैंकर फड़े ने जो रजवाहियां दे विच सूयां दे विच पानी रात नूं 11-11, 12-12 बजे पाउंदे ने, उह किते ना किते फड़े गए। उस तों बाद मामला चौंकी छीटा ले गया, उत्थे मामला जदों गया ते उत्थे गल्लबात भी हुई, सारे किसान इकट्ठे होए हुए ने। तस्वीरां तुहानूं सिद्धियां दिखाउणा कि आले दुआले पिंडां दे किसान ने, गल्लबात करांगे। बाई जी की नाम है जी अपना? सरजीत सिंह जी। सरजीत सिंह जी किहड़ा पिंड? बिन्ना हेड़ी जी। बिन्ना हेड़ी, की मामला की है जी सारा? ये फैक्ट्री मामला तो यह है जी, गंदा पानी सारे साडे छड़दे ने उरे, खतरना भी पिछले साल सुट्टिया, दरख्त सुक गए, हुण छूए च पाया, छूए जे जा बइए जीरी लाउण लगे तां उन्होंने पैर गलन शुरू हो ले। ठीक है, रात फिर असीं नाका लाया, दो ट्रैक्टर इन्हां दे फड़े असीं। ठीक है, हाँ फिर चौंकी भेजे जी। ठीक है, हाँ जी। अच्छा, पिछे उन्होंने टैंकर पाए हुए ट्रैक्टरां दे, जिहड़े तस्वीरां रात दीआं आईआं वी तीआं सामणे? हाँ जी हाँ, रात असीं उह फिर फड़ के चौंकी च दित्ते ने जी। ठीक है, पानी किन्ना कु खतरनाक आ जी? बहुत ही खतरनाक है, जद पानी च पड़ते ने जद छाले हो जाते पैरों से। अच्छा, हाँ छाले होए भी ने मजदूर बइयां दे जिहड़े जी जीरी लाउंदे थे। ठीक है, ये फैक्ट्री कदों तो चलती है जी? इहनूं हो गए 3-3 साल चलदी नूं जी। अच्छा, हाँ, पहले सानूं पता नहीं थी पानी खतरनाक ना, मुश्क बथेरा मारदा जी उरे। ठीक है, हाँ, फैक्ट्री कादी है जी? ये आलू पी पू के करते ने कुछ उरे। अच्छा, हाँ आलू आंदे, कोई पाउडर पूडर बनाउंदे ने, आलू पाउडर करदे पए की कुछ करदे ने, आपां कहिंदे खादा नहीं ना देखिया, हुण जाण लगे ते असीं अंदर मना करते आंदा अग्गे नहीं जाणा। फैक्ट्री बंद करांगे घंटे नूं बंद कर दो जी। अच्छा, बिल्कुल जी। सो तस्वीरां फैक्ट्री दे सामने दीआं तुहानूं दिखा रहे हां कि किसान इकट्ठे होए ने, कह रहे ने कि थाने दे विच गल हुई, चौंकी दे विच गल हुई, उत्थे कहा गया कि फैक्ट्री अज तो बंद होवेगी क्योंकि फैक्ट्री दा जिहड़ा पानी आ बड़ा ही खतरनाक आ। सो बाई जी उरी मौजूद ने, की नाम है जी अपना? जगदेव सिंह है जी। जगदेव सिंह जी कित्थों? ककराला जी। ठीक है, आले दुआले कई पिंडां नूं प्रभावित कर रही है फैक्ट्री? 5-7 पिंडां नूं इह प्रभावित कर रही है जी। ठीक है, पानी किन्ना कु खतरनाक है इहदा? बहुत खतरनाक है जी, कैमिकल वाला पानी है, सूयां च पाया जा रहा है, तो गाहां फसलां नूं नुकसान कर रहा है। ये रात फड़े ने तो फड़ के चौंकी च गई है ये रिपोर्ट, उत्थे इन्होंने मन्ने ने भी असी फैक्ट्री बंद कर देने। हाँ जी बिल्कुल, बाई जी फैक्ट्री के अंदर भी गए सी तुसी? जी अंदर गए थे। अच्छा, की देखे तुसी? अगे जान नहीं दिता जी सानूं। अच्छा, रात ही रोक लिया जी। अच्छा, की कहिंदे? जिहड़ा भी हल्ला कहिंदे असी करांगे। ठीक
थाने भी मन के नहीं जी, कहते जिंदा ला लो, असं तीन दिन फैक्ट्री बंद करा। बाकी रात असी टैंक फड़े ने जी, वो पानी साढ़े आ एक सूआ नवा सरकार ने बनाया खेतों सिंचाई वास्ते, पर रला रहे ने जहर खेतों के जा रही आ। पिंड मक्खियां इन वध गई सू दस नहीं सकते जी, मुश्क बहुत जा रहा जी, बदबू आ रही है। ट्रीटमेंट प्लांट लगे हुए फ्लॉप है फिर? हाँ जी हाँ बिल्कुल फेल है जी, पहला भी असं वार्निंग करी थी पर नहीं वो गल तो गौर नहीं करते। ठीक है। हाँ जी बीजी की नाम अपना? चमकौर सिंह घनुड़के जी। चमकौर जी मामला की है पूरा, तुम भी पहुंचे हो, किसान पहुंचे ने आले दुआले पिंड के, किन्ना क खतरनाक फैक्ट्री है, पानी किन्ना खतरनाक? मामला तो जी ये साढ़े लवे ढाई तीन साल तो आ जिदन की यह फैक्ट्री लगी है, जद ही जानी गुंझलदार बनया हो यह कहते कहते ही फड़ लो, पहला तो यह कताना के डोलते रहे हैं, उत्थे दरख्त भी सुके ने जानी छोटे। इन्ना खतरनाक है भी जिते पानी पै गया दरख्त भी सुका दिता जी? जे छोटे दरख्त ने जानी बूटे वो सारे सुके ने जी, सड़े हाण मार दिया बदबू, दस दस दिन पंद्रह पंद्रह दिन बदबू नहीं जाती जिते डोलते हैं टैंक पानी का। तो बाकी गल आ एक पासे तो सरकार कह रही ने कि आम मीडिया चलता जेडे गोदी मीडिया ने कि जट पानी मुकाउंदे ने, बई बड़े बड़े बोर लगे हुए इन्हां दे, ये कलकत्ते दे बंदे ने जिन्हां दी फैक्ट्री आ, यह पंजाब दे नहीं हैगे, साढ़े हताइसी किवें होणगे? आप पैसा कमा के लैके उरों जांदे ने, पानी साडा खराब करदे ने, जिहड़ा प्रदूषित करदे ने वह भी साढ़े खेतों च पा रहे हैं, साढ़े रजवाहियां च पा रहे हैं, साढ़े खेतों के जा रहे हैं, मजदूर साढ़े नहीं कोई खेतों के कम कर जा रहा क्योंकि पानी साढ़े वह रजवाया राही खेतों च आया, साड़ी जीरी के साले उठते हैं जिवें दस्या बापू जी ने, बड़ी बड़ी दिक्कत आई सानू। वैसे पानी भी देख रहे थे झग उठती है पानी की, वो दिखा रहे थे कि जिहड़े प्रवासी उत्थे मतलब झोना लाउंदे सी उन्हां दे कहिंदे छाले हो गए वड्डे वड्डे वड्डा नुकसान। हाँ जी दस्सिया जी, कहिंदे भी वह अद्ध विचाले जीरी छड्ड के गए ने, सरपंच साहब ने उरे दे उह दसदे ने कहिंदे भी साडे खेत दे विच जीरी लाउण आए सी, ते इन्हां नूं की पता भी सूए दे विच इह की पा गए, बई इह दो ढाई साल तो कहिंदे ने कहिंदे बंदे फड़ लो, रात फड़े ने, हजे भी नहीं मन रहे भी असीं चोर हाँ, जिवें कहिंदे ने चोर यार कि कहिंदा हुंदा भी मैं चोर हाँ, इह तां वड्डे गुनाहगार ने यार, इन्होंने खबर किड्डे क थले भी बोर लाए होने, वो जिहड़ा पानी आ वो धरती च पहुंचाउणगे साडा पानी, जिवें पहला आलू अरखा 15 साल हो गए बई रंग वाली फैक्ट्री बंद हुई नूं, अज्ज भी लाल पानी आ रहा बोरां दा, इत्थों क्यों नहीं आऊगा यार, असीं पानी किवें पीवांगे, जिहड़ा साडा शुद्ध पानी आ पीण योग पानी आ उहनूं बर्बाद करन ते तुलियां होईयां ने फैक्ट्रियां, इह सरकार इह ते भगवंत मान सरकार नूं असीं कहना चाहुंदे आ कि तुरंत इह ते कारवाई करे, इनू जिंदा लगावे। ठीक है। नहीं वैसे जे वह पानी ना फड़ाया जाता जिम्मे तुम कह टेंकर फड़े ने रात को 12 बजे फड़े ने जी, जो ना फड़े जाते फिर तो पता ही नहीं लगता, फिर चली जाता कम बई लंबे समय का चल रहा जी, 2.5 साल हो गए जिम्मे सू कहना, 2.5-3 साल हो गए, अज का मसला नहीं हैगा कोई है। हूँ तुम ए ला लो जी जट बेचारा की करे, खेतों के दिने कम करता, रात को जड़िया मोटर ने केबलों की राखी रखता, तो उदू बाद बड़े बड़े मगरमस आ गए जिहड़े यार साडे कैमिकल खेतों के डोर रहे, साडे रजवाहियां च पा रहे हैं, असीं कादी कादी राखी रख लेंगे यार असीं। बिल्कुल। पर चमकौर जी एक गल भी आउंदी है भी रुजगार दिंदियां ने वड्डियां वड्डियां फैक्ट्रियां, जिहदा फायदा हुंदा जिहड़े नौजवान ने उत्थे कम करदे ने होर करदे ने, भी उहनां नूं किते ना किते जिहड़ा इहदा पानी दा फिर प्रबंध करना चाहिए, जिहड़ा खतरनाक पानी आ उहदा ट्रीटमेंट प्लांट लाउणे चाहीदे? भाई जिहड़ी तुसीं रुजगार की गल करदे हो, इह अज 10-15 पिंड इकट्ठे होए ने इह फैक्ट्री नूं बंद कराउण ते, इह फैक्ट्री बंद होनी चाहीदी आ। जे रुजगार मिले इन दे बच्चों रुजगार मिले, नौजवानी खड़ी है यार, किसी कोई रुजगार नहीं उरे दिता होया, इन्होंने किनू रुजगार दिता? फिर बंदे कितों दे कम कर यार? बाहर दे बंदे ने माड़े मोटे ने यार, सारी मशीनरी आ, मशीनरी राही कम हो रहा सारा, ये साढ़े कोई बच्चे किसी को रुजगार नहीं दिता जाता, साढ़े तो पानी बर्बाद कराया जाता बई, जिमें आने वाले समय च ना वो मुल्क सारे नौ अमीर होगा जिदे पानी होगा, क्योंकि साडा पानी बर्बाद करने लगे हुए हैं, साडा जिहड़ा शुद्ध पानी है वो कढ़ रहे हैं और शुद्ध के बच्चे कैमिकल वाला पानी मिला रहे हैं। ਵੱਡਾ ਨੁਕਸਾਨ ਹੋ ਰਿਹਾ ਜੀ ਕਾਲੇ ਦਾਲੇ ਸਾਰੇ ਏਰੀਏ? ਹਾਂਜੀ ਵੱਡਾ ਵੱਡਾ ਨੁਕਸਾਨ ਆ ਜੀ, ਇਹ ਜਿਹੜੇ ਸਾਡੇ ਪੰਜਾਬ ਦੇ ਨਾਲ ਧਰੋ ਕਰਨ ਲੱਗੇ ਹੋਏ ਨੇ, ਇਹ ਬਾਹਰਲੇ ਲੋਕ ਨੇ ਜਿਹੜੇ ਕਾਰਪੋਰੇਟਾਂ ਦੀ ਪੱਖ ਪੂਰ ਰਹੇ ਨੇ ਸਰਕਾਰਾਂ, ਅਸੀਂ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਉਹ ਜਿਹੀਆਂ ਫੈਕਟਰੀਆਂ ਬਈ ਸਰੇਆਮ ਮੇਨ ਰੋਡ 'ਤੇ ਚੱਲ ਰਹੀਆਂ ਨੇ, ਇਹ ਸਰਕਾਰ ਦੇ ਮਿਲੀ ਭੁਗਤ ਦੇ ਨਾਲੇ ਚੱਲ ਰਹੀਆਂ ਨੇ, ਇਹ ਬੰਦ ਹੋਣੀਆਂ ਚਾਹੀਦੀਆਂ ਨੇ, ਨਹੀਂ ਲੋਕਾਂ ਦਾ ਰੋਹ ਆ ਜਿਹੜਾ ਇਹ ਆਉਣ ਵਾਲੇ ਸਮੇਂ 'ਚ ਇਹਦੇ ਮੂਹਰੇ ਧਰਨਾ ਲਾ ਕੇ ਬੈਠਣਗੇ, ਇਹਨੂੰ ਪੱਕੇ ਤੌਰ 'ਤੇ ਬੰਦ ਕਰਾਉਣਗੇ ਜੇ ਨਾ ਹੱਲ ਕਰਿਆ ਸਰਕਾਰ ਨੇ। ਨਹੀਂ ਫੈਕਟਰੀਆਂ ਤਾਂ ਚਲੋ ਹੋਰ ਕੰਟਰੀਆਂ 'ਚ ਵੀ ਚੱਲਦੀਆਂ ਨੇ, ਹੋਰ ਦੇਸ਼ਾਂ 'ਚ ਵੀ ਚੱਲਦੀਆਂ ਨੇ, ਇੱਕ ਸਿਸਟਮ ਹੁੰਦਾ ਵੀ ਜਾਂ ਸਿਸਟਮ ਨਾਲ ਚੱਲੇ ਕੰਮ, ਜਿਹੜਾ ਪਾਣੀ ਆ ਉਹ ਜੇ ਕੈਮੀਕਲ ਵਾਲਾ ਕੋਈ ਉਹਦਾ ਤਾਂ ਸਿਸਟਮ ਬਣੇ ਵੀ, ਐਂ ਨਾ ਵੀ ਸੂਇਆਂ 'ਚ ਛੱਡ ਦਿਓ ਜੀ ਜਾਂ ਹੋਰ ਛੱਡ ਦਿਓ, ਕੋਈ ਤਰੀਕੇ ਤਾਂ ਹੋਣਗੇ। ਇਹਦਾ ਟ੍ਰੀਟਮੈਂਟ ਪਲਾਟ ਲਾਵੇ ਜੀ, ਟ੍ਰੀਟਮੈਂਟ ਪਲਾਟ ਲਾ ਕੇ ਸੋਧ ਕੇ ਇਹ ਖੇਤਾਂ ਨੂੰ ਵੀ ਦਿੱਤਾ ਜਾ ਸਕਦਾ ਪਾਣੀ, ਇਹ ਸਿੰਚਾਈ ਵੀ ਹੋ ਸਕਦੀ ਇਹਦੇ ਨਾਲ। ਤੁਸੀਂ ਜਦੋਂ ਇਹਨਾਂ ਨੂੰ ਸਵਾਲ ਕਰਿਆ ਕਿ ਟ੍ਰੀਟਮੈਂਟ ਪਲਾਂਟ ਇੱਥੇ ਹੈਗਾ ਜਾਂ ਨਹੀਂ ਹੈਗਾ, ਕੋਈ ਗੱਲਬਾਤ ਹੋਈ? ਬਾਈ ਇਹ ਮੰਨ ਕੇ ਆਇਆ, ਕਹਿੰਦਾ ਵੀ ਕੋਈ ਟ੍ਰੀਟਮੈਂਟ ਪਲਾਟ ਨਹੀਂ, ਉਹ ਪਲਾਟ ਕਹਿੰਦਾ ਮਾੜਾ ਮੋਟਾ 19-21 ਕਰੀ ਤੀ, ਉਹ ਚੱਲਿਆ ਵੀ ਨਹੀਂ ਹੈਗਾ, ਮਾੜੇ ਮੋਟੀ ਜਣੀ ਪਹਿਲ ਕਰੀ ਤੀ, ਉਹ ਇਹ ਗੱਲ ਮੰਨ ਕੇ ਆਇਆ ਉਹਦਾ ਮੈਨੇਜਰ ਥਾਣੇ ਦੇ ਵਿੱਚ ਵੀ ਇਹ ਫੈਕਟਰੀ ਆ ਜਿਹੜੀ ਇਹ ਬੰਦ ਹੋ ਗਈ, ਇਹ ਚੱਲਣੀ ਨਹੀਂ ਇੱਦਾਂ। ਠੀਕ ਹੈ। ਹਾਂਜੀ ਬਿਲਕੁਲ। ਤੁਸੀਂ ਅੰਦਰ ਵੀ ਗਏ ਸੀ, ਸਾਰੇ ਕਿਸਾਨ ਅੰਦਰ ਗਏ, ਅੰਦਰ ਦੇਖ ਕੇ ਆਏ ਹੋ ਤੁਸੀਂ? ਕਿੱਥੇ?
ਫੈਕਟਰੀ ਫੈਕਟਰੀ ਦੇ ਵਿੱਚ ਨਹੀਂ ਫੈਕਟਰੀ 'ਚ ਜਾਣ ਨਹੀਂ ਦਿੱਤਾ ਜੀ ਅੱਗੇ ਸਾਨੂੰ ਅੱਛਾ ਕਹਿੰਦੇ ਵੀ ਨਹੀਂ ਅੰਦਰ ਜਾਣਾ ਨਹੀਂ ਚਲੋ ਅਗਲੇ ਦੀ ਪ੍ਰਾਪਰਟੀ ਆ ਅਸੀਂ ਅੰਦਰ ਜਾਣਾ ਵੀ ਨਹੀਂ ਚਾਹੁੰਦੇ ਤੇ ਗੱਲ ਤਾਂ ਇਹ ਆ ਵੀ ਤੁਸੀਂ ਟ੍ਰੀਟਮੈਂਟ ਪਲਾਂਟ ਦੇਖਣ ਗਏ ਸੀ ਅੰਦਰ ਹਾਂਜੀ ਹਾਂਜੀ ਅੱਛਾ ਉਹ ਦਿਖਾਇਆ ਨਹੀਂ ਕੋਈ ਟ੍ਰੀਟਮੈਂਟ ਪਲਾਂਟ ਨਹੀਂ ਖਬਰ ਆ ਬਾਈ ਕੀ ਕਰਿਆ ਹੋਇਆ ਕਿੱਡੇ ਕਿੱਡੇ ਬੋਰ ਲਾਏ ਹੋਏ ਨੇ ਖਪਾਉਣ ਵਾਲੇ ਆ ਪਾਣੀ ਕੱਢਣ ਵਾਲੇ ਬਿਲਕੁਲ ਜੀ ਹਾਂਜੀ ਨਾਮ ਕੀ ਹੈ ਜੀ ਆਪਣਾ ਮੇਰਾ ਨਾਮ ਸੁਖਵਿੰਦਰ ਸਿੰਘ ਜੀ ਸੁਖਵਿੰਦਰ ਜੀ ਕਿਵੇਂ ਦਾ ਮਾਮਲਾ ਕਿੰਨਾ ਕੁ ਪਾਣੀ ਖਤਰਨਾਕ ਆ ਕਾਫੀ ਪਾਣੀ ਜੀ ਬਹੁਤ ਖਤਰਨਾਕ ਹੈ ਜੀ ਜੇ ਉਂਗਲੀ ਮਾੜੀ ਵੀ ਕਰਦੇ ਬਸ ਸਾਡੇ ਉੱਠ ਕਰਦੇ ਨੇ ਅੱਛਾ ਹਾਂਜੀ ਯਾਨੀ ਕਿ ਸਿੱਧਾ ਹੀ ਸਰੀਰ ਤੇ ਇਫੈਕਟ ਕਰਦਾ ਵੱਡਾ ਸਿੱਧਾ ਜੀ ਸਿੱਧਾ ਠੀਕ ਹੈ ਨਾਲੇ ਤਾਂ ਮਨਾ ਮੂਹੇ ਪਾਣੀ ਚ ਲਾ ਰਿਹਾ ਜੀ ਮਨਾ ਮੂਹੇ ਪਾਣੀ ਚ ਇੰਨਾ ਕੰਮ ਖਰਾਬ ਕਰ ਰਿਹਾ ਠੀਕ ਹੈ ਹਾਂਜੀ ਬਿਲਕੁਲ ਜੀ ਬਿਲਕੁਲ ਹਾਂਜੀ ਨਾਮ ਕੀ ਹੈ ਜੀ ਆਪਣਾ ਕਰਮ ਸਿੰਘ ਜੀ ਕਰਮ ਸਿੰਘ ਜੀ ਕਿਵੇਂ ਦੇਖਦੇ ਹੋ ਸਾਰਾ ਸਿਸਟਮ ਵੀ ਕੀ ਆ ਪਾਣੀ ਬਹੁਤ ਖਤਰਾ ਹਾਲ ਹੈ ਸਾਡੇ ਇਲਾਕੇ ਦੇ ਸਭ ਦੇ ਹਿਸਾਬ ਹੈ ਇੱਥੇ ਤਾਂ ਜੀ ਵੀ ਯਾਨੀ ਕਿ ਜਿੰਨੇ ਕਿ ਇੱਥੋਂ ਮੱਖਖਾਨਾ ਸਾਰੇ ਸਾਡੇ ਘਰਾਂ ਚ ਜਾ ਰਹੇ ਹੈ ਠੀਕ ਹੈ ਤੁਹਾਨੂੰ ਪਹਿਲਾਂ ਖੁਸ਼ੀ ਮਿਲੀ ਹੋਣੀ ਵੀ ਫੈਕਟਰੀ ਆ ਗਈ ਜੀ ਰੋਜ਼ਗਾਰ ਮਿਲੂ ਕਈ ਵਾਰੀ ਹੁੰਦੀ ਆ ਕਿਸੇ ਨੂੰ ਰੋਜ਼ਗਾਰ ਨਹੀਂ ਮਿਲਿਆ ਜੀ ਬਿਲਕੁਲ ਸਾਡੇ ਇਲਾਕੇ 'ਚ ਕੋਈ ਬੰਦਾ ਨਹੀਂ ਹੈ ਸਾਡਾ ਇਲਾਕੇ ਇੱਥੇ ਅੱਛਾ ਬੰਦੇ ਕਿੱਥੋਂ ਰੱਖੇ ਹੋਏ ਨੇ ਇਹਨਾਂ ਦੇ ਪਤਾ ਨਹੀਂ ਹੈ ਜੀ ਬਾਹਰੋਂ ਨੇ ਠੀਕ ਹੈ ਕੋਈ ਬੰਦਾ ਨਹੀਂ ਹੈਗਾ ਪਿੰਡ ਦਾ ਇੱਥੇ ਪਿੰਡ ਦਾ ਨਾ ਏਰੀਆ ਦਾ ਅੱਛਾ ਯਾਨੀ ਕਿ ਇਹਨਾਂ ਦਾ ਜਿਹੜਾ ਟ੍ਰੀਟਮੈਂਟ ਪਲਾਂਟ ਕੋਈ ਲੱਗਿਆ ਹੋਇਆ ਜਾਂ ਕੰਮ ਨਹੀਂ ਕਰ ਰਿਹਾ ਜਾਂ ਚੱਲਦਾ ਹੀ ਨਹੀਂ ਯਾਨੀ ਕਿ ਪਾਣੀ ਸਾਰਾ ਬਾਹਰ ਸੁੱਟਦੇ ਨੇ ਬਾਹਰ ਬਾਹਰ ਜੀ ਆਪਣੇ ਰੋਡਾਂ ਤੇ ਨਾਲੇ ਗੱਲ ਤਾਂ ਸੁਣੋ ਜਿਹੜੀ ਤੁਸੀਂ ਸੂਏ ਦੀ ਗੱਲ ਕਰਦੇ ਹੋ ਤਾਂ ਗੈਰ ਕਾਨੂੰਨੀਆ ਜੀ ਕੰਮ ਉਹ ਤਾਂ ਜੇ ਸੂਏ 'ਚ ਆ ਜਾਂ ਰਜਵਾਹੇ 'ਚ ਪਾਇਆ ਬਹੁਤ ਕੇਸ ਆ ਉਹਨਾਂ ਦਾ ਪੂਰਾ ਪਤਾ ਸੂਏ 'ਚ ਪਾ ਰਹੇ ਨੇ ਸੂਏ 'ਚ ਫੜੇ ਗਏ ਨੇ ਹਾਂਜੀ ਇੱਥੋਂ ਪਤਾ ਲੱਗੇ ਠੀਕ ਹੈ ਅੱਛਾ ਪਹਿਲਾਂ ਤਾਂ ਤੁਹਾਨੂੂੰ ਪਤਾ ਨਹੀਂ ਸੀ ਵੀ ਇਹਨਾਂ ਖਰਚ ਨਹੀਂ ਪਤਾ ਜੀ ਪਤਾ ਲੱਗਿਆ ਠੀਕ ਹੈ ਹਾਂਜੀ ਬਿਲਕੁਲ ਜੀ ਸੋ ਗੱਲਬਾਤ ਇਹੀ ਸਾਹਮਣੇ ਆ ਰਹੀ ਆ ਕਿ ਜਿਹੜਾ ਰੁਜ਼ਗਾਰ ਆ ਉਹ ਵੀ ਨਹੀਂ ਮਿਲ ਰਿਹਾ ਕਿਉਂਕਿ ਲਗਾਤਾਰ ਕਹਿ ਰਹੇ ਨੇ ਕਿ ਇੱਕ ਤਾਂ ਫਾਇਦਾ ਹੁੰਦਾ ਪਿੰਡ ਨੂੰ ਕਿ ਆਲੇ ਦੁਆਲੇ ਇਲਾਕੇ ਨੂੰ ਰੁਜ਼ਗਾਰ ਮਿਲਦਾ ਬਾਈ ਜੀ ਹੋਰੀ ਮੌਜੂਦ ਨੇ ਬਾਈ ਜੀ ਕੀ ਨਾਮ ਆਪਣਾ ਮਹਿੰਦਰ ਸਿੰਘ ਜੀ ਉਧਰ ਦੇਖੋ ਜੀ ਮਹਿੰਦਰ ਸਿੰਘ ਜੀ ਮਹਿੰਦਰ ਸਿੰਘ ਜੀ ਪਿੰਡ ਛੱਜੂ ਭੱਟ ਠੀਕ ਹੈ ਰੁਜ਼ਗਾਰ ਦਿੱਤਾ ਆਲੇ ਦੁਆਲੇ ਪਿੰਡ ਵਾਲੇ ਨੂੰ ਕੋਈ ਫਾਇਦਾ ਰੁਜ਼ਗਾਰ ਨਹੀਂ ਦਿੱਤਾ ਆ ਸਾਡੀ ਬਸਤੀ ਹੈ ਜੀ ਕੋਲ ਉਹੀ ਅਸੀਂ ਫੈਕਟਰੀ ਦੇ ਵਿੱਚ ਸਾਡਾ ਕੋਈ ਬੰਦਾ ਨਹੀਂ ਰੱਖਿਆ ਨਾ ਕਿਸੇ ਇਲਾਕੇ ਦੇ ਵਿੱਚ ਕਿਸੇ ਬੰਦੇ ਨਹੀਂ ਰੱਖੇ ਇਹਨਾਂ ਨੇ ਸਾਰੇ ਬਾਹਰ ਦੇ ਬੰਦੇ ਰੱਖੇ ਨੇ ਇਹ 10ਵੀਂ 12ਵੀਂ ਦੀ ਸਕੂਲ ਹੈ ਜੀ ਬੱਚੇ ਦੇਖ ਲਓ ਜਾ ਕੇ ਕਿੰਨੇ ਬਿਮਾਰ ਹੁੰਦੇ ਨੇ ਜਦੋਂ ਰਾਤ ਨੂੰ ਬਦਬੂ ਮਾਰਦਾ ਹੈ ਬੱਚੇ ਤਾਂ ਬਿਮਾਰ ਹੋਣੇ ਨੇ ਉਹ ਹਵਾ ਜਦੋਂ ਪੱਖੇ ਚੱਲਦੇ ਨੇ ਹਵਾ ਲੇਟ ਕੇ ਲੈ ਜਾਂਦਾ ਹੈ ਸਾਰੀ ਮੁਸ਼ਕ ਇੰਨੀ ਮਾਰਦਾ ਮੱਖੀਆਂ ਦਾ ਬੁਰਾ ਹਾਲ ਹੈ ਸਾਡੇ ਨਾਲ ਜਾਂ ਮੱਖੀਆਂ ਜਾ ਕੇ ਦੇਖ ਲਓ ਘਰਾਂ ਦੇ ਵਿੱਚ ਕਿੰਨੀਆਂ ਪੈਦਾ ਹੋ ਗਈਆਂ ਅਸੀਂ ਜਾ ਕੇ ਇੱਦਾਂ ਬੇਨਤੀ ਕੀਤੀ ਹੈ ਇੱਕ ਮੰਨੇ ਨਹੀਂ ਜੀ ਕੋਈ ਵੀ ਠੀਕ ਹੈ ਜੀ ਕੁਛ ਨਹੀਂ ਹੁੰਦਾ ਜੀ ਚੱਲੀ ਜਾਂਦੀ ਹੈ ਜੀ ਕੈਮੀਕਲ ਬਦਲਾ ਦਾਂਗੇ ਜੀ ਐਂ ਕਰ ਦਾਂਗੇ ਉਹ ਬਦਬੂ ਬਹੁਤ ਜ਼ਿਆਦਾ ਆਲੇ ਦੁਆਲੇ ਪਿੰਡਾਂ 'ਚ ਪਹੁੰਚਦੀ ਬਦਬੂ ਬੱਚੇ ਇੱਥੋਂ ਲੰਘਦੇ ਨੇ ਜੀ ਸੜਕ ਤੋਂ ਸੜਕ ਤੋਂ ਕੋਈ ਬੰਦਾ ਨਹੀਂ ਲੰਘ ਰਿਹਾ ਬਦਬੂ ਮਾਰਦਾ ਬੱਚੇ ਲੰਘਦੇ ਨੇ ਜਦੋਂ ਰਾਤ ਨੂੰ ਆਣ ਕੇ ਦੱਸਦੇ ਨੇ ਪਾਪਾ ਜੀ ਬਹੁਤ ਬਦਬੂ ਆਉਂਦੀ ਹੈ ਆਹ 12ਵੀਂ ਦੀ ਸਕੂਲ ਹੈ ਜੀ ਇੱਥੇ ਵੀ ਜਾ ਕੇ ਦੇਖ ਲਓ ਬੁਰਾ ਹਾਲ ਹੈ ਇੱਥੇ ਵੀ ਬੱਚੇ ਵਿਚਾਰੇ ਤੰਗ ਨੇ ਤਕਲੀਫ ਹੈ ਇਹਨਾਂ ਨੂੰ ਅਸੀਂ ਕੀ ਕਰੀਏ ਜੀ ਦੱਸੋ ਜਦ ਅਸੀਂ ਆਉਣੇ ਹਾਂ ਸਾਡੇ ਸੁਣਦੇ ਕੋਈ ਨਹੀਂ ਨਹੀਂ ਸੁਣਦੇ ਹੁਣ ਪਿੰਡਾਂ ਦੇ ਸਾਰੇ ਇਕੱਠੇ ਹੋ ਗਏ 8-10 ਪਿੰਡਾਂ ਦੇ ਇਕੱਠੇ ਹੋ ਗਏ ਹੁਣ ਬੰਦ ਕਰਾਉਣਗੇ ਆਪੇ ਸਾਰੇ ਇਕੱਠੇ ਹੋ ਗਏ ਚਾਹ ਇੱਥੇ ਮਰਾਂਗੇ ਤੇ ਚਾਹ ਫਿਰ ਬੰਦ ਕਰਾਂਗੇ ਠੀਕ ਹੈ ਹੁਣ ਕਹਿੰਦੇ ਨੇ ਕਹਿੰਦੇ 3-4 ਦਿਨ ਲਈ ਬੰਦ ਕਰਤੀ ਵੀ ਉਦੋਂ ਬਾਅਦ ਹੱਲ ਕਰਾਂਗੇ ਕੋਈ ਨਹੀਂ ਸਦਾ ਵਾਸਤੇ ਬੰਦ ਕਰਾਂਗੇ ਜੀ ਠੀਕ ਹੈ 3-4 ਮਤਲਬ 3-4 ਦਿਨ ਵਾਸਤੇ ਚਲਾ ਕੇ ਫਿਰ ਨਹੀਂ ਚਲਾਉਣਗੇ ਫਿਰ ਤਾਂ ਫਿਰ ਵੀ ਤੇ ਆਊਗੀ ਅਸੀਂ ਤਾਂ ਸਦਾ ਵਾਸਤੇ ਬੰਦ ਕਰਾਂਗੇ ਚਾਹ ਇੱਥੇ ਮਰਨਾ ਪਵੇ ਚਾਹ ਕੁਛ ਵੀ ਕਰਨਾ ਪਵੇ ਠੀਕ ਹੈ ਹਾਂਜੀ ਬਾਈ ਜੀ ਕੀ ਕਹਿਣਾ ਚਾਹੁੰਦੇ ਇਹ ਕਿੱਦਾਂ ਦੀ ਵੀਰ ਜੀ 3 ਸਾਲ ਹੋ ਗਏ ਫੈਕਟਰੀ ਨੂੰ ਉਰੇ ਲੱਗੇ ਨੇ ਜੀ ਮਤਲਬ ਅਸੀਂ ਨਾ ਰਾਤ ਨੂੰ ਵੀਰ ਜੀ ਉਰੇ ਪੈ ਨਹੀਂ ਸਕਦੇ ਜੀ ਇੰਨੀ ਗੰਦੀ ਸਮੈਲ ਮਾਰਦੀ ਆ ਵੀਰੇ ਕਿੰਨੀ ਕਿੰਨੀ ਗੰਦੀ ਵੀਰੇ ਕਹਿ ਦੇ ਬਈ ਸਾਨੂੰ ਮਤਲਬ ਕੋਈ ਉਰੇ ਬਈ ਯਾਰ ਰਹਿਮ ਨਹੀਂ ਸਾਡੇ ਪਿੰਡ ਦਾ ਕੋਈ ਹੋ ਗਈ ਬੰਦਾ ਸਾਰੇ ਬਈ ਬਾਹਰਲੇ ਬੰਦੇ ਨੇ ਵੀਰੇ ਕਿਹੜਾ ਵੀਰ ਜੀ ਦਾ ਪਾਣੀ ਆ ਕਿਹੜਾ ਵੀਰ ਜੀ ਪਾਣੀ ਆ ਇਹ ਤਾਂ ਵੀ ਐਵੇਂ ਨਹੀਂ ਕੋਈ ਉਰੇ ਪੱਕੇ ਸੀਅਰ ਇਹ ਰਾਤ ਨੂੰ ਵੀਰੇ ਪਾਣੀ ਕੱਢਦੇ ਸੂਹੇ 'ਚ ਬਈ ਯਾਰ ਚੋਰੀ ਕੋਈ ਟੈਂਕ ਭਰ ਗਈ ਕਿਤੇ ਕਿਵੇਂ ਕਿਵੇਂ ਵੀਰ ਜੀ ਹੁਣ ਕਹਿ ਰਹੇ ਨੇ ਬਈਏ ਠੀਕ ਹੈ ਨੁਕਸਾਨ ਆ ਵੱਡਾ ਇਹੀ ਕਹਿਣਾ ਚਾਹੁੰਦੇ ਵੀਰ ਜੀ ਮੱਛੀਆਂ ਮੱਛਰ ਬਈ ਯਾਰ ਮੱਖੀਆਂ ਮਤਲਬ ਬਹੁਤ ਗੰਦੀਆਂ ਆ ਬਿਲਕੁਲ ਬਿਲਕੁਲ ਬਾਈ ਜੀ ਕੀ ਨਾਮ ਆਪਣਾ ਅਮਰਤ ਸਿੰਘ ਜੀ ਅਮਰ ਸਿੰਘ ਜੀ ਅੰਦਰ ਗਏ ਅੰਦਰ ਤੁਸੀਂ ਕਹਿੰਦੇ ਤੇ ਵੀ ਸਾਨੂੰ ਵੜਨ ਨਹੀਂ ਦਿੱਤਾ ਜੀ ਸਾਨੂੰ ਐ ਨਹੀਂ ਅਸੀਂ ਕੀ ਦੇਖਣ ਗਏ ਸੀ ਅਸੀਂ ਉਹ ਦੇਖਾਂਗੇ ਜੀ ਇਹ ਕਹਿੰਦੇ ਅਸੀਂ ਟ੍ਰੀਟਮੈਂਟ ਪਲਾਂਟ ਲਾਇਆ ਕੁਛ ਠੀਕ ਹੈ ਅਸੀਂ ਸੋਚਿਆ ਵੀ ਚੱਲ ਦੇਖ ਆਉਣੇ ਹੋ ਸਕਦਾ ਕੋਈ ਲਾਇਆ ਹੋਵੇ ਪਰ ਇਹਨਾਂ ਸਾਨੂੰ ਮਨਾ ਕਰਤਾ ਜਾਣ ਨਹੀਂ ਦਿੱਤਾ ਠੀਕ ਹੈ ਜੇ ਇਹ ਮਤਲਬ ਸੱਚੇ ਤੇ ਲਾਇਆ ਹੁੰਦਾ ਤਾਂ ਇਹਨਾਂ ਨੂੰ ਦਿਖਾਉਣ 'ਚ ਹਰਜ ਵੀ ਕੀਤੀ ਅੱਛਾ ਤੁਹਾਨੂੰ ਕੀ ਲੱਗਦਾ ਵੀ ਲਾਇਆ ਨਹੀਂ ਹੋਇਆ ਸਾਨੂੰ ਤਾਂ ਇਹ ਹਿਸਾਬ ਨਾਲ ਲੱਗਦਾ ਵੀ ਲਾਇਆ ਨਹੀਂ ਹੋਇਆ ਠੀਕ ਹੈ ਨਹੀਂ ਹਰਜ ਵੀ ਕੀ ਆ ਜੀ ਦਿਖਾਉਣ 'ਚ ਜੇ ਲੱਗੀ ਹੋਈ ਆ ਚੀਜ਼ ਠੀਕ ਹੈ ਵੈਸੇ ਪਾਣੀ ਦੀ ਗੱਲ ਹੁੰਦੀ ਹੈ ਕਹਿੰਦੇ ਪਾਣੀ ਇੰਨਾ ਖਤਰਨਾਕ ਆ ਵੀ ਜੇ ਦਰਖਤ 'ਚ ਪੈ ਗਿਆ ਉਹ ਵੀ ਸੁੱਕ ਜਾਂਦਾ ਹਾਂਜੀ ਹਾਂ ਸੁੱਕਦਾ ਜੀ ਕੋਈ ਸ਼ੱਕ ਨਹੀਂ ਜੀ ਠੀਕ ਹੈ ਤੇ ਪਾਣੀ ਜਿੱਥੇ ਪੈਂਦਾ ਝੱਗ ਠਾਲਦਾ ਪੂਰੀ ਇਹ ਸੂਈਆਂ 'ਚੋਂ ਕੱਸੀਆਂ 'ਚੋਂ ਜਿੱਥੋਂ ਨਾਲ ਨਿਕਲਦੀ ਹੈ ਉਹਦੇ ਮੂਹਰੇ ਲੱਕ ਲੱਕ ਤੱਕ ਝੱਗ ਆ ਜਾਂਦੀ ਅਸੀਂ ਵੀਡੀਓਆਂ ਵੀ ਬਣਾਈਆਂ ਨੇ ਸਭ ਕੁਝ ਕਰਿਆ ਸੂਏ ਵਾਲੇ ਜੇ
ਵੀ ਕਿਤੇ ਨਾ ਕਿਤੇ ਦਿੱਕਤ ਨੇ, ਜਿਹੜਾ ਪਾਣੀ ਆ ਬੜਾ ਹੀ ਖਤਰਨਾਕ ਆ। ਉਸ ਤੋਂ ਬਾਅਦ ਪਾਣੀ ਦੇ ਟੈਂਕਰ ਫੜੇ ਗਏ, ਟੈਂਕਰ ਫੜੇ ਜਦੋਂ ਉਹ ਰਾਤ ਨੂੰ ਕਿਤੇ ਨਾ ਕਿਤੇ ਸੂਹਿਆਂ 'ਚ ਰਜਵਾਹਿਆਂ 'ਚ ਪਾ ਰਹੇ ਤੇ ਇੱਥੋਂ ਤੱਕ ਕਿਹਾ ਜਾ ਰਿਹਾ। ਉਸ ਤੋਂ ਬਾਅਦ ਥਾਣੇ ਗੱਲ ਗਈ, ਥਾਣੇ ਜਾ ਕੇ ਗੱਲਬਾਤ ਸਹਿਮਤੀ ਹੋਈ ਕਿ ਫੈਕਟਰੀ ਨੂੰ 4 ਦਿਨ ਲਈ ਬੰਦ ਕਰ ਦਿੱਤਾ ਜਾਵੇਗਾ, ਇਹਨੂੰ 4 ਦਿਨ ਲਈ ਬੰਦ ਕਰ ਦਿੱਤਾ ਗਿਆ। ਅਤੇ ਉਸ ਤੋਂ ਬਾਅਦ ਜਿਵੇਂ ਦੀ ਗੱਲਬਾਤ ਹੋਊ, ਜਿਵੇਂ ਦਾ ਫੈਸਲਾ ਹੋਊਗਾ, ਉਹ ਸਾਰੇ ਪਿੰਡ ਦੇ ਕਿਸਾਨਾਂ ਨਾਲ ਆਲੇ ਦੁਆਲੇ ਇਲਾਕੇ ਦੇ ਲੋਕਾਂ ਦੇ ਨਾਲ ਹੋ ਕੇ ਰਹੂਗਾ। ਜਾਨੀ ਕਿ ਕਿਤੇ ਨਾ ਕਿਤੇ ਇਹ ਗੱਲ ਕਹਿ ਰਹੇ ਨੇ, ਪਰ ਇਲਾਕੇ ਦੇ ਕਈ ਪਿੰਡਾਂ ਦੇ ਲੋਕ ਇਕੱਠੇ ਹੋਏ ਅਤੇ ਲਗਾਤਾਰ ਕਹਿ ਰਹੇ ਨੇ ਕਿ ਫੈਕਟਰੀ ਬੰਦ ਹੋਣੀ ਚਾਹੀਦੀ ਆ। ਜਿਹੜੀ ਫੈਕਟਰੀ ਦੀ ਗੱਲਬਾਤ ਚੱਲ ਰਹੀ ਆ ਉੱਥੇ ਮੌਜੂਦ ਆ, ਅੰਦਰ ਮੌਜੂਦ ਆ, ਮੈਨੇਜਮੈਂਟ ਨਾਲ ਵੀ ਗੱਲ ਕਰਾਂਗੇ ਕਿ ਕਿਵੇਂ ਦਾ ਮਸਲਾ, ਕਿਹੜੀਆਂ ਗੱਲਾਂ ਬਾਤਾਂ ਸਾਹਮਣੇ ਆਈਆਂ ਨੇ ਜੋ ਕਿਸਾਨ ਦਿੱਕਤ 'ਚ ਆਏ, ਕਿਸਾਨ ਇਕੱਠੇ ਹੋਏ, ਇਲਾਕੇ ਦੇ ਪਿੰਡਾਂ ਦੇ ਲੋਕ ਇਕੱਠੇ ਹੋਏ ਕਿ ਕਿਉਂ, ਰੀਜ਼ਨ ਕੀ ਸੀ, ਕਾਰਨ ਕੀ ਸੀ। ਸੋ ਸਾਡੇ ਨਾਲ ਮੌਜੂਦ ਨੇ ਵੀਰ ਜੀ, ਕੀ ਨਾਮ ਆ ਜੀ ਆਪਣਾ? ਹਰੀ ਸਿੰਘ ਜੀ, ਫਗਵਾਲਾ ਜੀ। ਠੀਕ ਹੈ, ਤੁਸੀਂ ਮੈਨੇਜਰ ਹੋ ਉੱਥੇ? ਹਾਂਜੀ ਹਾਂਜੀ, ਦੇਖ ਰੇਖ ਕਰ ਰਿਹਾ ਪੂਰੀ। ਠੀਕ ਹੈ ਹਰੀ ਸਿੰਘ ਜੀ, ਮਾਮਲਾ ਕੀ ਆ ਸਾਰਾ? ਇਲਾਕੇ ਦੇ ਲੋਕ ਇਕੱਠੇ ਹੋਏ ਨੇ ਜੀ, ਕਹਿ ਰਹੇ ਨੇ ਕਿ ਪਾਣੀ ਬੜਾ ਖਤਰਨਾਕ ਆ, ਪਾਣੀ ਇੱਥੇ ਡੋਲਦੇ ਨੇ, ਪਾਣੀ ਉਹਨਾਂ 'ਚ ਪੈਂਦਾ ਜੀ ਰਜਵਾਹਿਆਂ 'ਚ, ਸੂਹਿਆਂ 'ਚ, ਜਿਹੜੇ ਸਰਕਾਰ ਪਾਣੀ ਖੇਤਾਂ ਨੂੰ ਦਿੰਦੀ ਆ। ਦੇਖੋ ਜੀ, ਫੈਕਟਰੀ ਲੱਗੀ ਨੂੰ ਤਕਰੀਬਨ 3 ਸਾਲ ਹੋ ਗਏ, ਇਹਦੇ ਵਿੱਚ ਪਾਣੀ ਦੀ ਸਮੱਸਿਆ ਜ਼ਰੂਰ ਹੈ। ਲੈ ਅਸੀਂ ਟ੍ਰੀਟਮੈਂਟ, ਨਵਾਂ ਪਲਾਟ ਲਵਾਇਆ, ਉਹ ਟ੍ਰੀਟਮੈਂਟ ਉਹਨਾਂ ਨਹੀਂ ਕਰਦਾ। ਜੇ ਕੋਈ ਪਾਣੀ ਬਚ ਜਾਂਦਾ ਤਾਂ ਬਾਹਰ ਜਾਂਦਾ, ਪਰ ਕਿੱਥੇ ਕਿਸਾਨਾਂ ਦਾ ਕੋਈ ਨੁਕਸਾਨ ਨਹੀਂ। ਪਰ ਫਿਰ ਵੀ ਅਸੀਂ ਕਿਸਾਨਾਂ ਨਾਲ ਕਮਿਟਮੈਂਟ ਕੀਤੀ ਹੈ ਕਿ ਅਗਰ ਪਾਣੀ ਦਾ ਪ੍ਰਬੰਧ ਨਹੀਂ ਹੋਊਗਾ ਤਾਂ ਅਸੀਂ ਫੈਕਟਰੀ ਵੀ ਨਹੀਂ ਚਲਾਵਾਂਗੇ, ਕਿਉਂਕਿ ਸਾਨੂੰ ਪਹਿਲਾਂ ਕਿਸਾਨ ਹਿੱਤ ਜ਼ਰੂਰੀ ਨੇ, ਕਿਸਾਨ ਭਾਈਚਾਰਾ ਜ਼ਰੂਰੀ ਹੈ, ਫੈਕਟਰੀ ਤਾਂ ਕਿਤੇ ਹੋਰ ਵੀ ਲਗਾਈ ਜਾਊਗੀ। ਬਿਲਕੁਲ, ਬਾਕੀ ਕੀ ਲੱਗਦਾ, ਕਿਸਾਨ ਕਹਿ ਰਹੇ ਨੇ ਕਿ ਪਾਣੀ ਬੜਾ ਖਤਰਨਾਕ ਆ ਜੀ, ਜੇ ਦਰੱਖਤਾਂ 'ਚ, ਖਤਾਨਾਂ 'ਚ ਸੁੱਟਿਆ ਜਾਵੇ, ਦਰੱਖਤ ਸੁੱਕ ਜਾਂਦੇ ਨੇ, ਜੇ ਪਾਣੀ ਰਜਵਾਹੇ ਜਾਂ ਸੂਏ 'ਚ ਸੁੱਟਿਆ ਜਾਂਦਾ ਤਾਂ ਉੱਥੇ ਪਾਣੀ ਚਿੱਟਾ ਹੋ ਜਾਂਦਾ, ਝੱਗ ਉੱਠਦੀ ਆ, ਉਹਦੀ ਕੋਈ ਅਹਿਮੀਅਤ ਨਹੀਂ। ਅਜਿਹੀ ਕੋਈ ਖਤਰੇ ਵਾਲੀ ਗੱਲ ਨਹੀਂ ਨਾ ਜੀ। ਦੇਖੋ, ਕਿਤੇ ਕੋਈ ਪਾਣੀ ਨਾਲ ਕੋਈ ਫਸਲ ਮਰੀ ਹੈ, ਨਾ ਕੋਈ ਦਰੱਖਤ ਸੁੱਕਿਆ। ਜੇ ਹੁਣ ਦਰੱਖਤ ਪਾਣੀ ਨਾਲ ਖਦਾਨਾਂ 'ਚ, ਤਾਂ ਦਰੱਖਤ ਆਮ ਹੀ ਸੁੱਕ ਜਾਂਦੇ ਨੇ, ਪਰ ਅਸੀਂ ਫਿਰ ਵੀ ਕਹਿੰਦੇ ਹਾਂ ਵੀ ਅਸੀਂ ਕਿਉਂ ਪਾਣੀ ਕਮਿਟਮੈਂਟ ਕਰਦੇ ਹਾਂ ਕਿ ਅਸੀਂ ਪਾਣੀ ਡੁੱਲਣੀ ਨਹੀਂ ਕਿਤੇ। ਜੇ ਸਾਡਾ ਪਾਣੀ ਹੈ ਤਾਂ ਅਸੀਂ ਇਹਦਾ ਪ੍ਰਬੰਧ ਕਰਕੇ ਟ੍ਰੀਟਮੈਂਟ ਪਲਾਂਟ ਲਾ ਕੇ ਇਹਨੂੰ ਸਾਫ਼ ਕਰਕੇ ਹੀ ਚਲਾਵਾਂਗੇ। ਠੀਕ ਹੈ, ਵੈਸੇ ਟ੍ਰੀਟਮੈਂਟ ਪਲਾਂਟ ਆਪਣਾ ਚੱਲਦਾ ਵਧੀਆ ਚੱਲਦਾ, ਠੀਕ ਚੱਲਦਾ ਜਿਵੇਂ ਚੱਲ ਰਿਹਾ? ਮਸ਼ੀਨਰੀ ਛੋਟੀ ਹੋਣ ਕਰਕੇ ਉਹਦੀ ਅਸੀਂ ਵੱਡੀ ਤਬਦੀਲੀ 'ਚ ਕਰਕੇ ਉਹਨੂੰ, ਤਾਂ ਜੋ ਵੀ ਸਾਡਾ ਜਿੰਨਾ ਵੀ ਪਾਣੀ ਆ ਉਹ ਸਾਰਾ ਟ੍ਰੀਟਮੈਂਟ ਹੀ ਹੋਵੇ ਅਤੇ ਬਾਹਰ ਪਾਣੀ ਨਿਕਲੀ ਨਾ ਕੋਈ, ਨਾ ਹੀ ਕਿਸੇ ਕਿਸਾਨ ਦਾ ਨੁਕਸਾਨ ਹੋਵੇ, ਨਾ ਹੀ ਅਸੀਂ ਕਿਸੇ ਕਿਸਾਨ ਦਾ ਭਰਾ ਦਾ ਨੁਕਸਾਨ ਕਰਨਾ ਚਾਹੁੰਦੇ ਹਾਂ। ਠੀਕ ਹੈ, ਯਾਨੀ ਕਿ ਸਾਰੀ ਸਹਿਮਤੀ ਤੁਸੀਂ ਬੈਠ ਕੇ ਉੱਥੇ ਕਰੀ ਵੀ ਜੇ ਤੁਹਾਨੂੰ ਨਹੀਂ ਵਧੀਆ ਲੱਗਦਾ ਤਾਂ? ਸਾਡੀ ਬਿਲਕੁਲ ਸਹਿਮਤੀ ਹੈ, ਜੇ ਕਿਸਾਨ ਇਹਨਾਂ ਨੂੰ ਸੈਟਿਸਫਾਈ ਨਾ ਹੋਏ ਤਾਂ ਅਸੀਂ ਫੈਕਟਰੀ ਬੰਦ ਕਰ ਦਿਆਂਗੇ। ਠੀਕ ਹੈ, ਬਿਲਕੁਲ। ਸੋ ਫੈਕਟਰੀ ਦੀ ਮੈਨੇਜਮੈਂਟ ਆ ਉਹ ਵੀ ਗੱਲ ਇਹੀ ਕਰ ਰਹੀ ਆ ਕਿ ਜੇ ਦਿੱਕਤਾਂ ਨੇ ਇਲਾਕੇ ਦੇ ਲੋਕਾਂ ਨੇ ਕਿਤੇ ਨਾ ਕਿਤੇ ਸਾਡੇ ਪਾਣੀ ਨੂੰ ਇਹ ਕਿਹਾ ਵੀ ਬੜਾ ਖਤਰਨਾਕ ਆ, ਗੱਲਬਾਤ ਖਰਾਬ ਆ, ਤਾਂ ਅਸੀਂ ਬੈਠ ਕੇ ਗੱਲਬਾਤ ਕੀਤੀ, ਅਸੀਂ ਆਪਣੀ ਫੈਕਟਰੀ ਬੰਦ ਕਰ ਦਿਆਂਗੇ ਜੇ ਦਿੱਕਤ ਆਈ। ਕਿਉਂਕਿ ਕਹਿ ਰਹੇ ਨੇ ਕਿ ਟ੍ਰੀਟਮੈਂਟ ਪਲਾਂਟ ਆ ਜਿਹੜਾ ਉਹ ਥੋੜ੍ਹਾ ਜਿਹਾ ਛੋਟਾ, ਬਾਕੀ ਦਾ ਜਿਹੜਾ ਥੋੜ੍ਹਾ ਬਹੁਤਾ ਪਾਣੀ ਅਸੀਂ ਬਾਹਰ 'ਚੋਂ ਸੁੱਟਦੇ ਹਾਂ, ਕੋਈ ਸਾਡੇ ਪਾਣੀ ਦਾ ਨੁਕਸਾਨ ਨਹੀਂ। ਇੱਥੋਂ ਤੱਕ ਕਹਿ ਰਹੇ ਨੇ ਅਤੇ ਜੋ ਪਾਣੀ ਸੁੱਟਿਆ ਜਾਂਦਾ ਸੀ ਪਹਿਲਾਂ, ਪਰ ਹੁਣ ਅਸੀਂ ਉਹ ਨਹੀਂ ਸੁੱਟਾਂਗੇ। ਅਤੇ ਗੱਲਬਾਤ ਇਹੀ ਸਾਹਮਣੇ ਆ ਰਹੀ ਆ ਕਿ 4 ਦਿਨ ਬਾਅਦ ਜਦੋਂ ਮੀਟਿੰਗ ਹੋਣੀ ਆ, ਕਿਉਂਕਿ ਇਸ ਫੈਕਟਰੀ ਦਾ ਮਾਲਕ ਇੱਕ ਪਹਿਲਾਂ ਇਹ ਵੀ ਗੱਲਬਾਤ ਸਾਹਮਣੇ ਆਈ ਸੀ ਕਿ ਕਿਤੇ ਬਾਹਰ ਗਏ ਹੋਏ, ਉਸ ਕਰਕੇ 4 ਦਿਨ ਲਈ ਫੈਕਟਰੀ ਬੰਦ ਕਰਤੀ। ਉਸ ਤੋਂ ਬਾਅਦ ਸਾਰੀ ਬੈਠ ਕੇ ਗੱਲਬਾਤ ਹੋਊਗੀ ਅਤੇ ਕਿਸਾਨਾਂ ਦੀ ਸਹਿਮਤੀ ਨਾਲ ਪਾਣੀ ਬਾਹਰ ਨਹੀਂ ਸੁੱਟਿਆ ਜਾਊਗਾ, ਫੈਕਟਰੀ ਵਧੀਆ ਤਰੀਕੇ ਨਾਲ ਚਲਾਵਾਂਗੇ। ਜੇ ਪਾਣੀ ਦਾ ਪ੍ਰਬੰਧ ਨਹੀਂ ਹੁੰਦਾ ਤਾਂ ਫੈਕਟਰੀ ਬੰਦ ਵੀ ਕਰ ਦੇਵਾਂਗੇ। ਕੈਮਰਾਮੈਨ ਹਸਨ ਜੁਬਰਾ ਨਾਲ ਅਮਨਦੀਪ ਸਿੰਘ ਮਾਝਾ, ਪੰਜਾਬੀ ਲੋਕ ਚੈਨਲ।